ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੰਟਰਨੈਸ਼ਨਲ ਸਿੱਖ ਸਾਹਿਤ ਸਭਾ ਵੱਲੋਂ ਹੈਲਸ ਬਰਾਂਡੇ ਗੁਰੂ ਘਰ ਵਿਖੇ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਜੂਨ 1984 ਦੇ ਖੂਨੀ ਘੱਲੂਘਾਰੇ ਦੀ 30ਵੀਂ ਵਰ੍ਹੇਗੰਢ ਨੂੰ ਸਮਰਪਿਤ ਮਹਾਨ ਸ਼ਹੀਦੀ ਕਵੀ ਦਰਬਾਰ ਅਮਰੀਕਨ ਸਿੱਖ ਇਤਿਹਾਸ 'ਚ ਪਹਿਲ ਦੇ ਆਧਾਰ 'ਤੇ ਹੋ ਰਿਹਾ ਹੈ। ਉਪਰੰਤ ਇਹ ਪ੍ਰੋਗਰਾਮ 1947 ਤੋਂ ਲੈ ਕੇ ਹੁਣ ਤੱਕ ਸਿੱਧੇ ਜਾਂ ਅਸਿੱਧੇ ਢੰਗ ਤਰੀਕਿਆਂ ਨਾਲ ਹਿੰਦੁਸਤਾਨੀ ਅੱਤਵਾਦ ਦਾ ਸ਼ਿਕਾਰ ਹੋਈ ਸਮੁੱਚੀ ਸਿੱਖ ਕੌਮ ਨੂੰ ਵੀ ਸਮਰਪਿਤ ਹੈ। ਇਹ ਮਹਾਨ ਸ਼ਹੀਦੀ ਕਵੀ ਦਰਬਾਰ ਇਸ ਬਰਾਂਡੇ ਗੁਰੂ ਘਰ ਤੋਂ ਇੰਟਰਨੈਸ਼ਨਲ ਸਿੱਖ ਸਾਹਿਤ ਸਭਾ ਵੱਲੋਂ ਗਲੋਬਲ ਪੰਜਾਬ ਟੀਵੀ ਡਿਸ਼ ਚੈਨਲ 748 ਰਾਹੀਂ ਇੰਟਰਨੈਸ਼ਨਲ ਪੱਧਰ ਤੇ ਲਾਈਵ ਦਿਖਾਇਆ ਜਾ ਰਿਹਾ ਹੈ। ਜੂਨ 84 ਨੂੰ ਸਮਰਪਿਤ ਦਲ ਖਾਲਸਾ ਲਾਇੰਸ ਵੱਲੋਂ ਤਿਆਰ ਕੀਤੇ 2 ਪੋਸਟਰ ਅਤੇ ਵਰਲਡ ਸਿੱਖ ਕੌਂਸਲ ਵੱਲੋਂ ਤਿਆਰ ਕੀਤਾ 1 ਬਰੋਸ਼ਰ ਅੱਜ ਇਸ ਪ੍ਰੋਗਰਾਮ 'ਚ ਇੱਥੇ ਜਾਰੀ ਕੀਤਾ ਜਾਵੇਗਾ ਅਤੇ ਬਾਹਰ ਥੱਲੇ ਸਟਾਲ ਭਾਵ ਕੇ ਇੱਕ ਟੇਬਲ ਲਗਾਇਆ ਗਿਆ ਹੈ ਜਿਸ ਰਾਹੀਂ ਕੌਮੀ ਸੰਘਰਸ਼ ਨੂੰ ਸਮਰਪਿਤ ਫ੍ਰੀ ਲਿਟਰੇਚਰ ਵੰਡਿਆ ਜਾ ਰਿਹਾ ਹੈ। ਸਭ ਮਾਈ ਭਾਈ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸਭ ਲਿਟਰੇਚਰ ਲਿਜਾਣ ਦੀ ਜ਼ਰੂਰ ਕਿਰਪਾਲਤਾ ਕਰਨੀ। ਮਾਈਕ ਤੌਰ ਤੇ ਸਪੌਂਸਰ ਕਰਨ ਵਾਲੇ ਜੇ ਸਿੰਘ ਢਿੱਲੋਂ ਵਰਕਲੈਂ, ਡਾਕਟਰ ਦਲਜੀਤ ਸਿੰਘ ਮਾਛੀਵਾੜਾ, ਸਰਦਾਰ ਦਰਸ਼ਨ ਸਿੰਘ ਔਜਲਾ, ਸਰਦਾਰ ਸੁਖਵਿੰਦਰ ਸਿੰਘ ਤਲਵੰਡੀ, ਸਰਦਾਰ ਹਰਜੋਤਪਾਲ ਸਿੰਘ ਢਿੱਲੋਂ, ਸਰਦਾਰ ਸੁਦੇਸ਼ ਸਿੰਘ ਅਟਵਾਲ, ਸਰਦਾਰ ਅਜੀਤ ਸਿੰਘ ਦਾਖਾ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮਾਈਕ ਤੌਰ ਤੇ ਮਦਦ ਦੇ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ 'ਚ ਅਹਿਮ ਰੋਲ ਅਦਾ ਕੀਤਾ ਹੈ। ਅੱਜ ਦੇ ਮਹਾਨ ਸ਼ਹੀਦੀ ਕਵੀ ਦਰਬਾਰ 'ਚ ਭਾਗ ਲੈ ਰਹੇ ਸਮੂਹ ਕਵੀ ਜਿਨ੍ਹਾਂ ਨੂੰ ਬੜੀ ਨਿਮਰਤਾ ਸਹਿਤ ਬੇਨਤੀ ਹੈ ਕਿ ਉਹ ਸਾਰੇ ਕਿਰਪਾ ਕਰਕੇ ਸਮੇਂ ਦੇ ਪਾਬੰਦ ਰਹਿਣ ਅਤੇ ਜੂਨ 84 ਦੇ ਘੱਲੂਘਾਰੇ ਦੇ ਮੁੱਦੇ ਤੋਂ ਬਾਹਰ ਨਾ ਜਾਣ। ਮੈਂ ਬੇਨਤੀ ਕਰਾਂਗਾ ਕਿ ਇੰਟਰਨੈਸ਼ਨਲ ਸਿੱਖ ਸਾਹਿਤ ਸਭਾ ਦੇ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ ਢੀਂਡਸਾ ਆਪਣੀ ਰਚਨਾ ਰਾਹੀਂ ਕਵੀ ਦਰਬਾਰ ਦੀ ਸ਼ੁਰੂਆਤ ਕਰਨ ਅਤੇ ਸਟੇਜ ਦੀ ਕਾਰਵਾਈ ਨੂੰ ਸੰਭਾਲਣ। ਜਦ ਤੱਕ ਉਹ ਆਉਂਦੇ ਨੇ ਮੈਂ ਆਪਣੇ ਵੱਲੋਂ ਅੱਜ ਦੇ ਇਸ ਕਵੀ ਦਰਬਾਰ ਨੂੰ ਸਮਰਪਿਤ 2 ਸ਼ੇਅਰ ਬੋਲਦਿਆਂ ਦਸ਼ਮੇਸ਼ ਪਿਤਾ ਦਾ ਲਾਡਲਾ ਟਕਸਾਲ ਦਾ ਜਥੇਦਾਰ ਉਹਦਾ ਚਿਹਰਾ ਦਮਕਾ ਮਾਰਦਾ ਸਿਰ ਤੇ ਕੇਸਰੀ ਦਸਤਾਰ ਉਹਦੇ ਹੱਥ ਵਿੱਚ ਤਿੱਖਾ ਤੀਰ ਸੀ ਤੇ ਦਿਲ ਵਿੱਚ ਸਿੱਖੀ ਪਿਆਰ ਉਸ ਥਾਂ ਥਾਂ ਜਾ ਕੇ ਸਿੱਖੀ ਦਾ ਦਿਨ ਰਾਤ ਕੀਤਾ ਪ੍ਰਚਾਰ ਉਸ ਤੱਕਿਆ ਹੁੰਦਾ ਸਿੱਖਾਂ ਦੇ ਜਦੋਂ ਡਾਢਾ ਅਤਿਆਚਾਰ ਹਿੰਦੁਸਤਾਨੀ ਯਾਰ ਨਾਲ ਟੱਕਰ ਲੈਣ ਲਈ ਉਸ ਚੁੱਕੇ ਸੀ ਹਥਿਆਰ ਉਹ ਸੁਣ ਕੇ ਉਸਦੀ ਲਲਕਾਰ ਨੂੰ ਹਿੱਲ ਗਈ ਦਿੱਲੀ ਸਰਕਾਰ ਸੀ ਚੜ੍ਹਤ ਉਸਦੀ ਵੇਖ ਕੇ ਕਈ ਆਪਣੇ ਬਣੇ ਗਦਾਰ ਆਏ ਚੜ੍ਹ ਕੇ ਤਖ਼ਤ ਅਕਾਲ ਤੇ ਸੀ ਹਿੰਦੁਸਤਾਨ ਦੇ ਪਹਿਰੇਦਾਰ ਜੋ ਕਹੇ ਉਹ ਬੋਲ ਪਗਾ ਗਿਆ ਉਸ ਮੰਨੀ ਨਹੀਂ ਉਹ ਹਾਰ ਸੰਤ ਪਿੰਡ
ਪਿੰਡਰਾਂ ਵਾਲਾ ਸੀ ਯੋਧਾ ਅੰਤ ਨੂੰ ਗਿਆ ਕੌਮ ਤੋਂ ਵਾਰ। ਸੱਤ ਪਿੰਡਰਾਂ ਵਾਲਾ ਸੀ ਯੋਧਾ ਅੰਤ ਨੂੰ ਗਿਆ ਕੌਮ ਤੋਂ ਆਪਾਂ ਵਾਰ। ਖਾਲਸਾ ਜੀ ਸਤਿ ਸ੍ਰੀ ਅਕਾਲ। ਅਬਦਾਲੀ ਨੂੰ ਸਿੰਘਾਂ ਭਜਾਇਆ, ਇਹ ਆਖਰੀ ਸ਼ੇਰ ਸਮਰਪਿਤ ਹੈ ਤੇ ਉਸ ਤੋਂ ਬਾਅਦ ਢੀਂਡਸਾ ਸਾਹਿਬ ਜੀ ਆਪਣੀ ਕਾਰਵਾਈ ਨੂੰ ਸੰਭਾਲਣਗੇ। ਅਬਦਾਲੀ ਨੂੰ ਸਿੰਘਾਂ ਭਜਾਇਆ, ਵੈਦਿਆ ਇੰਦਰਾ ਦਾ ਭੋਗ ਵੀ ਸਿੰਘਾਂ ਪਾਇਆ। ਮੱਸੇ ਦੀ ਧੌਣ ਸੀ ਵੱਡੀ, ਵੈਦਿਆ ਦੀ ਕੰਢੀ ਕੱਢੀ। ਸਿੰਘ ਸੂਰਮੇ ਹਮੇਸ਼ਾ ਹੱਥ ਟਿਕਾਣੇ ਪਾਉਣੇ ਪਾਉਣ ਜਾਣਦੇ ਆ। ਫਿਕਰ ਕਰੋ ਨਾ, ਸਿੰਘਾਂ ਨੂੰ ਬਦਲੇ ਲੈਣੇ ਆਉਂਦੇ ਆ। ਫਿਕਰ ਕਰੋ ਨਾ ਖਾਲਸਾ ਜੀ, ਸਿੰਘਾਂ ਨੂੰ ਬਦਲੇ ਲੈਣੇ ਆਉਂਦੇ ਆ। ਅਤੇ ਵਿਚਾਰਾਂ ਦੀ ਸ਼ਕਤੀ ਰਾਹੀਂ ਕਲਮਾਂ ਦੀ ਦੁਨੀਆਂ ਦੇ ਦੋਸਤੋ, ਉਪਰੰਤ ਗਲੋਬਲ ਪੰਜਾਬ ਟੀਵੀ ਰਾਹੀਂ ਆਵਾਜ਼ ਦੀ ਦੁਨੀਆਂ ਦੇ ਦੋਸਤੋ, ਜੂਨ 84 ਦੀ ਟੀਵੀ ਦੁਖਦਾਈ 19 ਯਾਦ ਨੂੰ ਸਮਰਪਿਤ ਇਸ ਵਰਾਂਡੇ ਗੁਰੂ ਘਰ ਬੈਠੇ ਹੋ ਰਹੇ ਮਹਾਨ ਸ਼ਹੀਦੀ ਕਵੀ ਦਰਬਾਰ ਰਾਹੀਂ ਇੰਟਰਨੈਸ਼ਨਲ ਸਿੱਖ ਸਾਹਿਤ ਸਭਾ ਵੱਲੋਂ ਆਪ ਸਭ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਰਚਨਾ ਦੇ ਨਾਲ ਨਹੀਂ, ਕੁਝ ਵਿਚਾਰਾਂ ਦੇ ਆਪਣੇ ਸ਼ਹਿਰੋ ਸ਼ਹਿਰੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗਾ। ਖਾਲਸਾ ਜੀ, ਨਾਨਕ ਵਰਗਾ ਖੋਜੀ ਨਾ ਕੋਈ, ਗੋਬਿੰਦ ਵਰਗਾ ਚੋਜੀ ਨਾ ਕੋਈ, ਸੰਤ ਜਰਨੈਲ ਸਿੰਘ ਵਰਗਾ ਰੱਬ ਦਾ ਬਹਾਦਰ ਫੌਜੀ ਨਾ ਕੋਈ। ਪੰਥ ਵਧੇਰੇ ਦੁਨੀਆਂ ਤੇ, ਪਰ ਨਹੀਂ ਕੋਈ ਆ ਖਾਲਸਾ ਪੰਥ ਜਿਹਾ। ਗੁਰੂ ਦਾ ਰੱਖਾ ਮਿਲਦਾ ਮਿਲਦੇ ਨੇ, ਪਰ ਨਹੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਜੀ। ਵਾਹਿਗੁਰੂ ਜੀ, ਅਸੀਂ ਤਾਂ ਕੁਝ ਵੀ ਨਹੀਂ, ਤੁਸੀਂ ਸਾਰ ਹੋ ਆ ਕਵੀਆਂ ਦੀ ਕਹਾਣੀ ਦਾ। ਤੁਹਾਡਾ ਵਜੂਦ ਹੈ ਸਮੁੰਦਰਾਂ ਤੋਂ ਡੂੰਘਾ, ਅਸੀਂ ਤਾਂ ਤੁਪਕਾ ਹਾਂ ਇੱਕ ਪਾਣੀ ਦਾ। ਖਾਲਸਾ ਜੀ, ਬੜੀ ਹੀ ਆਸਾਨੀ ਨਾਲ ਦਿਲ ਲਗਾਏ ਜਾਂਦੇ ਨੇ, ਪਰ ਬੜੀ ਮੁਸ਼ਕਲ ਨਾਲ ਵਾਅਦੇ ਨਿਭਾਏ ਜਾਂਦੇ ਨੇ। ਆ ਸਿੱਖ ਕੌਮ ਨੇ ਹਿੰਦੁਸਤਾਨੀਆਂ ਨਾਲ 1947 ਚ ਦਿਲ ਲਗਾਇਆ, ਪਰ ਉਹਨਾਂ ਹਿੰਦੁਸਤਾਨੀਆਂ ਨੇ ਆ ਸਿੱਖ ਕੌਮ ਨਾਲ ਕੀਤਾ ਹੋਇਆ ਕੋਈ ਵੀ ਵਾਅਦਾ ਉਦੋਂ ਤੋਂ ਅੱਜ ਤੱਕ ਨਹੀਂ ਨਿਭਾਇਆ। ਬੜੀ ਹੀ ਆਸਾਨੀ ਨਾਲ ਦਿਲ ਲਗਾਏ ਜਾਂਦੇ ਨੇ, ਪਰ ਬੜੀ ਮੁਸ਼ਕਲ ਨਾਲ ਵਾਅਦੇ ਨਿਭਾਏ ਜਾਂਦੇ ਨੇ। ਲੈ ਜਾਂਦੀ ਹੈ ਮੁਹੱਬਤ ਉਹਨਾਂ ਰਾਹਾਂ ਤੇ ਜਿੱਥੇ ਦੀਵੇ ਨਹੀਂ ਜਿਸਮ ਜਲਾਏ ਜਾਂਦੇ ਨੇ। ਇਹਨਾਂ ਹਿੰਦੁਸਤਾਨੀਆਂ ਨੇ ਆ ਸਿੱਖ ਕੌਮ ਦੇ ਜਿਸਮਾਂ ਨੂੰ ਖਾਲਸਾ ਜੀ ਹਿੰਦੁਸਤਾਨ ਦੇ ਅੰਦਰ ਦੀਵਿਆਂ ਦੀ ਤਰ੍ਹਾਂ ਜਲਾਇਆ। ਆਪਣੀ ਆਜ਼ਾਦੀ ਲਈ ਲੜਨਾ ਅੱਤਵਾਦ ਨਹੀਂ ਹੁੰਦਾ, ਆਪਣੀ ਕਿਸਮਤ ਆਪ ਕੱਢਣਾ ਅੱਤਵਾਦ ਨਹੀਂ ਹੁੰਦਾ। ਅੱਤਵਾਦ ਹੁੰਦਾ ਹੈ ਬੇਗਾਨੇ ਹੱਕਾਂ ਤੇ ਲੁੱਟ ਮਚਾਉਣਾ, ਆਜ਼ਾਦੀ ਦੀ ਹਰ ਰੀਝ ਨੂੰ ਗੋਲੀਆਂ ਬੰਬਾਂ ਨਾਲ ਦਬਾਉਣਾ। ਇਹਨਾਂ ਹਿੰਦੁਸਤਾਨੀਆਂ ਨੇ ਜੂਨ 1984 ਚ ਆ ਸਿੱਖ ਕੌਮ ਦੀ ਆਜ਼ਾਦੀ ਦੀ ਰੀਝ ਦੇ ਵਿਚਾਰਾਂ ਨੂੰ ਤੋਪਾਂ ਬੰਬਾਂ ਨਾਲ ਦਬਾਉਣਾ ਚਾਹਿਆ ਸੀ। ਖਾਲਸਾ ਜੀ, ਦਿਲ ਵਿੱਚ ਲੈ ਕੇ ਰੋਸ ਵਿਭੰਤੀ, ਪੁੱਛਦੇ ਨੇ ਨਿਰਦੋਸ਼ ਵਿਭੰਤੀ। ਸਿੱਖਾਂ ਦੇ ਬੱਚਿਆਂ ਨੂੰ ਹਿੰਦੁਸਤਾਨੀ ਕਾਲ ਕੋਠਰੀਆਂ ਕਿੰਨੀ ਦੇਰ ਹੋਰ ਲਗਾਉਣਗੀਆਂ? ਉਹ ਹਿੰਦੁਸਤਾਨੀ ਜੇਲ੍ਹਾਂ ਦੀਆਂ ਸੀਖਾਂ ਵਿੱਚੋਂ ਕਦੋਂ ਸਿੰਘਾਂ ਦੀਆਂ ਰਿਹਾਈਆਂ ਹੋਣਗੀਆਂ? ਖਾਲਸਾ ਜੀ,
ਦਿਨ ਮਨਾਇਆ। ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸਿੰਘਾਂ ਨੂੰ ਮਾਰਿਆ ਗਿਆ, ਪਰ ਕਿਤੇ ਜੀਪਾਂ ਕਿਤੇ ਘੋੜਿਆਂ ਮਗਰ ਬੰਨ ਕੇ ਸਿੰਘਾਂ ਨੂੰ ਬਚਾਲਿਆ ਪਾਲਿਆ ਗਿਆ। ਗੋਲੀ ਮਾਰੀ ਜਾਂਦੀ ਸੀ ਸਿੰਘਾਂ ਨੂੰ ਬੁਲਣ ਦੀ ਆਵਾਜ਼ ਤੇ, ਤੇ ਸਟਾਰ ਵੱਧ ਜਾਂਦੇ ਸੀ ਮੋਢੇ ਉੱਤੇ ਸਾਹਮਣੇ। ਇਸੇ ਕਰਕੇ ਹੀ AK-47 ਨੂੰ ਹੱਥ ਪਾਇਆ ਗਿਆ ਹੈ। ਉਹ ਸਿੰਘ ਖਾੜਕੂ ਬਣੇ ਨਹੀਂ, ਬਣਾਇਆ ਗਿਆ ਹੈ। ਉਹ ਯਾਰਕ ਰੋਜ ਜੰਮਦੇ ਤਾਂ ਵੀ ਮੁੱਕ ਜਾਂਦੇ, ਸਿੰਘ ਰੋਜ ਮਰਦੇ ਤਾਂ ਵੀ ਮੁੱਕਦੇ ਨਹੀਂ। ਹਿੰਦ ਲਈ ਬੜੇ ਆ ਸਿੱਖ ਕੌਮ ਨੇ ਜ਼ਖਮ ਖਾਧੇ, ਹਰ ਰੋਜ ਨਵੇਂ ਮਿਲ ਜਾਂਦੇ ਪਿਛਲੇ ਸੁੱਕਦੇ ਨਹੀਂ। ਲੱਗਣ ਸ਼ਹੀਦਾਂ ਦੀ ਮੜੀ ਤੇ ਰੋਜ ਮਿਲਣੇ, ਉਹ ਲੋਕ ਜ਼ਾਲਮ ਦੀ ਕਬਰ ਤੇ ਥੱਕਦੇ ਨਹੀਂ। ਉਹ ਜ਼ਾਲਮ ਗੋਲੀਆਂ ਜੋ ਗਿਣ ਗਿਣ ਕੇ ਮਾਰਦਾ ਨਹੀਂ ਤੇ ਲਾਸ਼ਾਂ ਵੀ ਆ ਖਾਲਸਾ ਅੱਗੋਂ ਗਿਣ ਗਿਣ ਕੇ ਚੁੱਕਦਾ ਨਹੀਂ। ਖਾਲਸਾ ਜੀ, ਸਾਡੇ ਦਰਬਾਰ ਵੱਲ ਹਿੰਦੁਸਤਾਨੀ ਫੌਜਾਂ ਆਈਆਂ ਤਾਂ ਸਾਡੇ ਮਸੂਮਾਂ ਦੇ ਡੱਕੇ ਹੋਏ, ਪਤਾ ਨਹੀਂ ਕਿੰਨੀਆਂ ਹੀ ਮਾਵਾਂ ਦੇ ਲਾਲ ਉਹਨਾਂ ਤੋਂ ਵੱਖਰੇ ਹੋਏ। ਸਾਡੇ ਦਰਬਾਰ ਵੱਲ ਹਿੰਦੁਸਤਾਨੀ ਫੌਜਾਂ ਆਈਆਂ ਤਾਂ ਸਾਡੇ ਮਸੂਮਾਂ ਦੇ ਡੱਕੇ ਹੋਏ, ਪਤਾ ਨਹੀਂ ਕਿੰਨੀਆਂ ਹੀ ਮਾਵਾਂ ਦੇ ਲਾਲ ਉਹਨਾਂ ਤੋਂ ਵੱਖਰੇ ਹੋਏ। ਭਾਵੇਂ ਪ੍ਰਕਰਮਾਂ ਵਿੱਚ ਖੂਨ ਦੁਬਾਰਾ ਕਦੇ ਵੀ ਡੁੱਲ ਸਕਦਾ, ਪਰ ਆ ਸਿੱਖ ਕੌਮ ਨੂੰ ਜੂਨ 1984 ਨਹੀਂ ਭੁੱਲ ਸਕਦਾ। ਖਾਲਸਾ ਜੀ, ਆਖਰੀ ਗੋਸ਼ੀਏ, ਬੰਦੂਕ ਤੋਂ ਦੁਨੀਆ ਡਰਦੀ ਏ, ਸ਼ਮਸ਼ੀਰ ਤੋਂ ਦੁਨੀਆ ਡਰਦੀ ਏ, ਬੰਦੂਕ ਤੋਂ ਦੁਨੀਆ ਡਰਦੀ ਏ, ਸ਼ਮਸ਼ੀਰ ਤੋਂ ਦੁਨੀਆ ਡਰਦੀ ਏ, ਉਹ ਸ਼ੇਰ ਦੀ ਦਹਾੜ ਤੋਂ ਦੁਨੀਆ ਡਰਦੀ ਏ, ਸੱਪ ਦੀ ਲਕੀਰ ਤੋਂ ਦੁਨੀਆ ਡਰਦੀ ਏ। ਉਹ ਨਸ਼ੇ ਛੱਡ ਜੇ ਖਾਈਏ ਮੱਖਣ ਕਿਉਂ, ਖਾਲਸਾ ਜੀ ਤਕੜੇ ਸਰੀਰ ਤੋਂ ਦੁਨੀਆ ਡਰਦੀ ਏ। ਉਹ ਸੋਚ ਲੋ ਕਿੱਡਾ ਜਿਉਂਦਾ ਹੋਊਗਾ ਪਿੰਡਾਂ ਵਾਲਾ, ਜਿਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਏ। ਆਖਰੀ ਸ਼ੇਰ, ਖਾਲਸਾ ਜੀ ਮਾਫ ਕਰਨਾ, ਜੋ ਵਾਅਦਾ ਕੀਤਾ ਸੀ ਮੈਂ ਉਹ ਥੋੜਾ ਜਿਹਾ ਤੋੜਨ ਲੱਗਿਆ।